आ देखो, देखो ही रहा जन्नत। लो भाई खाओ ऑडियंस ले। इधर की सीन हो गया, उसमें दाई भी बर्फ है भाई, उसमें खतरा है एवलांच आने का। ठीक है, कपड़े गिले हो गए सारे, टू बाल के बैठे हैं, ठंड बहुत ज्यादा लग रही है। ਸਵੇਰ ਦੇ 9:30 ਵਜੇ ਆਪਾਂ ਉੱਠੇ ਸੀ ਅਤੇ ਹੁਣ ਦਿੰਦੇ ਆਪਾਂ ਕੁਛ ਖਾਣ। ਪੈਰ ਬੜਾ ਦਰਦ ਕਰਦਾ। ਸਾਹਮਣੇ ਆਪਣੀਆਂ ਬਾਈਕਾਂ ਖੜੀਆਂ, ਰਾਤੀ ਆਪਾਂ ਇੱਥੇ ਹੀ ਲਾਤੇ ਹਾਂ, ਕਿਉਂਕਿ ਰਾਤੀ ਫਿਰ ਦਿਖਾਉਣ ਨਹੀਂ ਸੀ, ਟਾਈਮ ਘੱਟ ਸੀ ਆਪਣੇ ਕੋਲ, ਘੱਟ ਮਤਲਬ ਕਿ ਸੋਣਾ ਸੀ, ਥੱਕ ਹੋਇਆ ਸੀ। ਆਹ ਹੋਟਲ ਆ, ਇਹੀ ਸਸਤਾ ਮਿਲਿਆ ਸਾਨੂੰ, ਸੱਚ ਪੁੱਛੋ ਤਾਂ ਬਾਕੀ ਮਹਿੰਗੇ ਸੀ ਸਾਰੇ। ਇੱਧਰ ਹੈਗਾ ਡੱਲ ਲੇਕ, ਆਪਾਂ ਉੱਧਰ ਨੂੰ ਚੱਲੇ ਹੁਣ। ਲਓ ਜੀ ਡੱਲ ਲੇਕ ਬਾਅਦ ਵਿੱਚ ਦੇਖਣਾ, ਪਹਿਲਾਂ ਪਰੌਂਠੇ ਦੇਖੋ ਤੁਸੀਂ, ਪਰੌਂਠੇ ਦੇਖੋ ਅਤੇ ਦਹੀਂ ਦੇਖੋ ਤੁਹਾਡਾ। ਦਹੀਂ ਮੂੰਹ ਛੋਟੇ ਛੋਟੇ ਹੋਏ ਭੁੱਖ ਨਾਲ, ਚੱਕੋ ਯਾਰ ਖਾਈਏ ਖਾਈਏ ਅਤੇ ਆਪਾਂ ਫਿਰ ਡੱਲ ਲੇਕ ਵੱਲ ਚੱਲੀਏ। 10:25 ਹੋ ਗਿਆ ਅਤੇ ਸਾਹਮਣੇ ਡੱਲ ਲੇਕ ਦੇ ਨਜ਼ਾਰੇ ਦੇਖੋ। ਆਪਾਂ ਆਲਰੇਡੀ ਕਈ ਵਾਰੀ ਆਏ ਹਾਂ ਇੱਥੇ, ਆ ਦੇਖੋ ਨਜ਼ਾਰੇ ਡੱਲ ਲੇਕ ਦੇ। ਅਸੀਂ ਝੂੜੇ ਲੈਣ ਦੀ ਸੋਚ ਰਹੇ ਸੀ ਪਰ ਝੂੜੇ ਸਾਡੇ ਖਰਾਬ ਹੋ ਗਏ, ਲੈਣੇ ਨਹੀਂ ਝੂੜੇ, ਰਹਿੰਦੇ ਚਲੀਏ ਫਿਰ। ਪੈਸੇ ਬਹੁਤ ਮੰਗਦੇ ਆ, ਪੈਸੇ ਜ਼ਿਆਦਾ ਮੰਗਦੇ ਆ। ਚੱਲ ਬਾਕੀ ਪੈਸਿਆਂ ਦਾ ਵੀ ਸੀਨ ਘੱਟ ਹੀ ਆ, ਸਾਨੂੰ ਹੁਣ ਕਾਲ ਪਈਏ ਵੀ ਅੱਗੇ ਜਾਣਾ ਸੀ, ਅਗਲੇ ਵਿਊ ਦੇਖੀਏ ਸੋਹਣੇ। ਹਾਂ ਉਹ ਜ਼ਿਆਦਾ ਵਧੀਆ ਇਹ, ਕਿਉਂਕਿ ਆਲਰੇਡੀ ਆਪਾਂ ਸਾਰਾ ਦੇਖਿਆ ਹੋਇਆ ਕਈ ਵਾਰੀ, ਅਤੇ ਹੁਣ ਆਪਾਂ ਅੱਗੇ ਜਾਂਦੇ ਹਾਂ, ਚਲੀਏ ਫਿਰ ਅੱਗੇ। ਚਲੋ ਜੀ ਚਲੋ, ਹੁਣ ਰੂਮ 'ਚ ਜਾ ਕੇ ਸਮਾਨ ਚੱਕ ਕੇ ਅਤੇ ਅੱਗੇ ਜਾਂਦੇ ਹਾਂ। ਪੈਕਿੰਗ ਵਗੈਰਾ ਸਾਰੀ ਕਰ ਲਈ ਆ ਅਤੇ ਅੱਧਾ ਸਮਾਨ ਆਪਣਾ ਥੱਲੇ ਲੈ ਗਿਆ ਆਪਣੇ ਨਾਲ ਦੇ, ਅਤੇ ਆਹ 2 ਬੈਗ ਰਹਿ ਗਏ ਆ, ਅਤੇ ਆਹ ਥੋੜ੍ਹਾ ਜਿਹਾ ਸਮਾਨ ਆਪਣਾ ਖਾਣ ਪੀਣ ਵਾਲਾ, ਸਮਾਨ ਸਾਰਾ ਆਪਾਂ ਚੱਕ ਲਿਆ, ਇੱਕ ਆਹ ਬੈਗ ਰਹਿ ਗਿਆ ਆਪਣਾ, ਹੁਣ ਆਪਣੇ ਤਾਂ ਸਾਈਡ 'ਤੇ ਪਏ ਆ, ਅਤੇ ਹੁਣ ਸਿੱਧਾ ਬਾਈਕ 'ਤੇ ਲੋਡ ਕਰਕੇ ਆਪਾਂ ਥੱਲੇ ਮਿਲਦੇ ਹਾਂ। ਪੈਰ ਠੀਕ ਆ, ਬੈਟਰ ਆ ਅੱਗੇ ਨਾਲੋਂ, ਅਤੇ ਹੁਣ ਆਪਾਂ ਜਾ ਰਹੇ ਹਾਂ ਸੋਨ ਮਾਰਗ ਵੱਲ ਨੂੰ। ਉੱਦਾਂ ਸੋਚਿਆ ਸੀ ਇੱਥੇ ਥੋੜ੍ਹਾ ਜਿਹਾ ਘੁੰਮਾਂਗੇ ਪਰ ਧੁੱਪ ਹੈਗੀ ਆ, ਘੁੰਮਿਆ ਤਾਂ ਆਪਾਂ ਆਲਰੇਡੀ ਕਾਫੀ ਆ ਰਹੀ ਆ, ਅਤੇ ਇਸ ਕਰਕੇ ਆਪਾਂ ਇਹ ਛੱਡ ਕੇ ਅੱਗੇ ਹਲ ਜਾਂਦੇ ਹਾਂ। 12:40 ਹੋ ਗਿਆ ਅਤੇ ਬਾਈਕ 'ਤੇ ਸਮਾਨ ਆਪਾਂ ਸਾਰਾ ਹੀ ਲੋਡ ਕਰ ਲਿਆ, ਤਿਆਰ ਖੜੀ ਆ ਬਾਈਕ ਪੂਰੀ, ਅਤੇ ਲੁਬਰੀਕੈਂਟ ਵੀ ਕਰ ਲਿਆ ਆਪਾਂ ਚੈਨ ਨੂੰ, ਕਿੱਦਾਂ ਰੈਡੀ ਆ ਜੀ, ਕੰਮ ਰੈਡੀ ਆ ਪੂਰਾ, ਹੋਰ ਜੀ ਰੈਡੀ ਜਨਾਬ। ਚਲੋ ਫਿਰ ਵਧੀਆ ਗਿਆ, ਲੋ 1 ਵਜੇ ਚੱਲਣਾ, ਟਾਈਮ ਹੋ ਗਿਆ ਪੂਰਾ ਪੂਰਾ, ਮਤਲਬ ਕਿ ਬਹੁਤ ਜ਼ਿਆਦਾ ਟਾਈਮ ਹੋ ਗਿਆ, ਥੋੜ੍ਹੀ ਪੈਕਿੰਗ ਕਰਨ 'ਚ ਟਾਈਮ ਲੱਗ ਗਿਆ। ਆਪਾਂ ਹੋਟਲ ਡੱਲ ਝੀਲ ਇੱਥੇ ਰੁਕੇ ਸੀ ਅਤੇ ਹੁਣ ਆਪਾਂ ਸੋਨਮਾਰਗ ਵੱਲ ਨੂੰ ਚੱਲੇ ਹਾਂ, ਪੈਟਰੋਲ ਬਿਲਕੁਲ 0 ਆ। ਆਪਣੇ ਨਾਲ ਦੇ ਜਵਾਨ ਕਿੱਥੇ ਗਿਆ ਖੜੇ ਆ, ਚਲੀਏ ਆ ਜਾਓ। ਚੱਲ ਵੀ ਡੌਨ ਸਾਹਿਬ ਚਲੀਏ, ਪੈਟਰੋਲ ਪੰਪ ਦੇਖ ਲਓ ਉੱਥੇ ਪੈਟਰੋਲ ਪਾ ਲਈਏ। ਕਿਉਂਕਿ ਆਪਾਂ ਸਮਾਨ ਜੋ ਇਕੱਠਾ ਕਰਦੇ ਨਾ, ਇੱਦਾਂ ਲੱਗਦਾ ਰਹਿੰਦਾ ਕੋਈ ਛੱਡ ਨਾ ਜਾਵੇ, ਪਰ ਸਾਰਾ ਸਮਾਨ ਆਪਾਂ ਕੈਰੀ ਕਰ ਲਿਆ, ਫਿਰ ਵੀ ਦਿਮਾਗ 'ਚ ਇਹੀ ਆ ਵੀ ਕੁਛ ਰਹਿ ਤਾਂ ਨਹੀਂ ਗਿਆ, ਵਾਰ ਵਾਰ ਮੈਂ ਜੇਬਾਂ 'ਚ ਹੱਥ ਫੇਰ ਦੇਖਦਾ। ਸਾਹਮਣੇ ਡੱਲ ਲੇਕ,
ਇੱਥੇ ਦੇ ਨਜ਼ਾਰੇ ਬਹੁਤ ਸ਼ਾਨਦਾਰ ਆ। ਰਾਤ ਨੂੰ ਇਹ ਜਗਮਗ ਹੋਰ ਜ਼ਿਆਦਾ ਹੁੰਦੀ ਹੈ, ਰਾਤੀ ਫਿਰ ਇੱਦਾਂ ਸੀਨ ਸੀਗਾ, ਥੱਕ ਜ਼ਿਆਦਾ ਹੋਇਆ ਸੀ ਇਸ ਕਰਕੇ ਥੱਲੇ ਉਤਰ ਹੀ ਨਹੀਂ ਹੋਇਆ, ਪੈਰ ਜ਼ਿਆਦਾ ਦਰਦ ਕਰਦਾ ਸੀ। ਮੋਰਨਿੰਗ ਜਦੋਂ ਆਏ ਹਾਂ ਆਪਾਂ ਉਦੋਂ ਤੁਹਾਨੂੰ ਮੈਂ ਦਿਖਾ ਦਿੱਤਾ ਆ, ਅਤੇ ਹੁਣ ਤਾਂ ਚੱਲ ਤੁਰੀ ਜਾਂਦਾ ਨਾਲ ਦੇ ਨਾਲ, ਰਾਤ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਕੰਮ ਇੱਥੇ। ਦੇਖੋ ਬੂਟਾਂ ਬਹੁਤ ਸੋਹਣੀਆਂ ਲੱਗੀਆਂ ਲੱਗਦੀਆਂ ਇੱਥੇ, ਰਾਤ ਨੂੰ ਇਹ ਸਾਰਾ ਜਗਮਗ ਕਰਦਾ ਹੁੰਦਾ, ਸਾਰੇ ਬੂਟਾਂ 'ਤੇ ਉਹਨਾਂ ਨੇ ਬਹੁਤ ਸੋਹਣੀਆਂ ਸੋਹਣੀਆਂ ਲਾਈਟਾਂ ਪਾਈਆਂ ਹੁੰਦੀਆਂ, ਮਤਲਬ ਕਿ ਐਂਡ ਹੁੰਦੀ ਚੀਜ਼। ਇਹ ਤੁਸੀਂ ਪੁਰਾਣੇ ਬਲੌਗ ਮੇਰੇ ਦੇਖ ਲਓ, ਉਹ 'ਚ ਮੈਂ ਸ਼ੂਟ ਕੀਤਾ ਹੋਇਆ ਆ, ਇਹ ਬਹੁਤ ਸੋਹਣੇ ਲੱਗਦੇ ਆ। ਦੇਖੋ ਯਾਰ ਜੰਨਤ, ਸਭ ਸ਼ਹਿਦੀ ਦਾ ਕਿ ਨਹੀਂ ਦੀਦਾ, ਪਚਕਾਰੀਆਂ ਹੀ ਪੈਂਦੀਆਂ ਤਾਂ ਉਹਨੂੰ, ਵਧੀਆ ਲੱਗਦੇ। ਆਹ ਦੇਖੋ ਜੀ ਮੁਗਲ ਗਾਰਡਨ, ਰੱਛ ਦੇਖੋ ਇੱਥੇ, ਆਪਾਂ ਕੀਤਾ ਹੋਇਆ ਕਈ ਵਾਰ ਇਹ, ਆਹ ਨਵੀਆਂ ਮਤਲਬ ਕਿ ਟੈਲਾਂ ਹੀ ਆ ਮੂਹਰੇ ਲਾਤੀਆਂ ਉਹਨਾਂ ਨੇ, ਪਹਿਲਾਂ ਨਹੀਂ ਸੜਕ ਇੱਧਰ ਹੀ ਕੱਢਤੀ ਆ। ਦੇਖੋ ਮੁਗਲ ਗਾਰਡਨ ਮਤਲਬ ਨਿਸ਼ਾਂਤ ਪਾਰਕ, ਨਿਸ਼ਾਂਤ ਗਾਰਡਨ। ਇਹ ਰਹਿ ਗਿਆ ਇੱਥੋਂ 486 ਅਤੇ ਕਾਰਗਿਲ 192 ਅਤੇ ਸੋਨਮਾਰਗ 72 ਕਿਲੋਮੀਟਰ। ਆਪਾਂ ਜਾਣਾ ਆ ਇੱਥੋਂ ਸਿੱਧਾ ਹੀ ਉੱਡਦਿਆਂ ਨੇ, ਪਾਲ ਗਏ ਹੁਣ ਟੈਂਕੀਆਂ ਕਰਾ ਲਈਆਂ ਫੁੱਲ, ਹੁਣ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਅਤੇ ਅੱਗੇ ਜਾ ਕੇ ਦੇਖਦੇ ਆਪਾਂ ਨੂੰ ਕਿੰਨੀ ਕੁ ਬਰਫ਼ ਮਿਲਦੀ ਸੋਨਮਾਰਗ ਵੱਲ। ਅਤੇ ਦੇਖੋ ਘਰ ਕਿੰਨੇ ਸੋਹਣੇ ਲੱਗਦੇ ਇੱਦਾਂ ਦੇ, ਹੈ ਨਾ ਬਣਿਓ। ਭੁੱਖੀਆਂ ਲੱਗ ਗਈਆਂ, ਫਿਰ ਖਾਈਏ ਕੁਛ। ਹਾਂ ਲਾਸਟ ਟਾਈਮ ਵੀ ਮੈਂ ਸ਼ਾਇਦ ਇੱਥੇ ਹੀ ਰੁਕਿਆ ਸੀ। ਹਾਂ ਇਹਦਾ ਨਹਿਰ ਜੀ ਜਾਂਦੀ ਨਾ ਨਾਲ, ਹਾਂ ਦੇਖ ਉੱਧਰ ਮੈਂ ਰੁਕਿਆ ਸੀਗਾ। ਅੱਗੇ ਚਲਾ ਗਿਆ ਸੀ, ਆ ਜਾ ਆ ਜਾ, ਬਹੁਤ ਸੋਹਣਾ ਇੱਥੇ ਲੋਕੇਸ਼ਨ, ਬਹੁਤ ਸੋਹਣੀ, ਉੱਧਰ ਜਾਂਦੇ ਆ ਜਾ। ਹੈ ਨਾ ਨਾ ਮੈਂ ਹੁਣ ਮਾਰਦਾ ਸੀ, ਸੁਣਿਆ ਨੀ, ਉਹ ਜਾਂਦੇ ਅੱਗੇ। ਆਪਾਂ ਇੱਥੇ ਪੋਹਾ ਔਡਰ ਕੀਤਾ ਅਤੇ ਨਾਲ ਨੂਡਲ ਆ, ਇੱਥੇ ਪੋਹਾ ਦੇ ਨੂਡਲ ਔਡਰ ਕੀਤੇ ਆ, ਅਤੇ ਸਾਹਮਣੇ ਨਦੀ ਦਾ ਵਿਊ ਦੇਖੋ, ਪਾਣੀ ਬਹੁਤ ਤੇਜ਼ ਵਗਦਾ ਆ, ਅਤੇ ਉੱਪਰ ਮੌਸਮ ਵੀ ਖਰਾਬ ਹੁੰਦਾ ਦੀਦਾ ਮੈਨੂੰ। ਸਾਹਮਣੇ ਉਹ ਸੜਕ 'ਤੇ ਆਪਣੀਆਂ ਬਾਈਕਾਂ ਲੱਗੀਆਂ ਆ, ਆਹ ਤਾਂ ਉਹਨਾਂ ਦਾ ਪਾਰਕਿੰਗ ਏਰੀਆ, ਆਪਾਂ ਇੱਥੇ ਨਹੀਂ ਲਿਆ, ਉਹ ਸੜਕ 'ਤੇ ਲਈ ਆ, ਮਤਲਬ ਸੜਕ ਤੋਂ ਸਾਈਡ 'ਤੇ ਆ, ਅਤੇ ਇੱਧਰ ਠੰਡੀ ਹਵਾ ਚੱਲਣ ਡਈ ਆ। ਬਾਕੀ ਬਾਈ ਕਿੱਦਾਂ ਸੈੱਟ ਆ ਕੰਮ? ਨਿਆਰੇ ਇਹੀ ਦੇਖਣ ਲਈ ਆਏ, ਬਾਲ ਬੜੇ ਸੈੱਟ ਆ ਮੇਰੇ, ਕਿਵੇਂ ਹੈਲਮਟ ਲਿਆ ਸੀ, ਅੱਗੇ ਤੋਂ ਗੰਜ ਕਢਾ ਕੇ ਆਵਾਂਗੇ ਆਪਾਂ, ਕਹਿੰਦਾ ਕਿਆ ਬਈ ਟਕਲੇ। ਯਾਰ ਦੇਖੋ ਮੌਸਮ ਖਰਾਬ ਆ, ਨੋ ਦੇ ਚਾਂਸ ਲੱਗਦੇ ਆ, ਮੀਂਹ ਦੇ ਵੀ ਚਾਂਸ ਲੱਗਦੇ, ਸੁਣੋ ਉਹਦਾ ਘੱਟ ਆ। ਲਓ ਜੀ ਪੋਹਾ ਆ ਗਿਆ ਆਪਣਾ, ਚਲੋ ਠੀਕ ਆ। ਨੂਡਲ ਤੇ ਪੋਹਾ ਲਿਆਂਦਾ, ਪੋਹਾ ਤੇ ਨੂਡਲ, ਪਿੱਛੇ ਸਿੰਧ ਨਦੀ, ਤੇ ਦੋਨੇ ਆਪਣੇ ਵੀਰ ਚੱਕ ਦੋ ਕੰਮ। ਲਓ ਭਾਜੀ ਖਾਓ, ਆਡੀਅੰਸ ਲਈ ਪੜ੍ਹਦੇ ਤੰਦੀ, ਚਲੋ ਆਪਾਂ ਵੀ ਖਾ ਲਈਏ। ਜੋ ਜੀ ਲੰਗਰ ਪਾਣੀ ਛਕ ਲਿਆ ਆਪਾਂ, ਅਤੇ ਹੁਣ ਨਿਕਲੀਏ ਅੱਗੇ ਵੱਲ ਨੂੰ। ਠੀਕ ਹੈ ਬਾਈ, ਠੀਕ ਹੈ।
ਠੀਕ ਹੈ, ਥੈਂਕ ਯੂ ਬ੍ਰਦਰ। ਕਹਿੰਦਾ ਹੈਲਮਟ ਅੱਛਾ ਹੈ ਬਾਈ ਆਪਕਾ। ਮੈਂ ਚੱਲ ਬਹੁਤ ਵਧੀਆ ਭਰਾਵਾ, ਰੁਕੇ ਸੀ, ਠੰਡ ਵਧੀ ਆ ਰਹੀ ਆ, ਹਵਾ ਬਹੁਤ ਚੱਲਦੀ ਆ, ਅਤੇ ਸਾਹਮਣੇ ਉਹ ਮੌਸਮ ਖਰਾਬ ਹੁੰਦਾ ਦੀਦਾ, ਅਤੇ ਹੁਣ ਆਪਾਂ ਜੈਕਟ ਖੁੱਲ੍ਹ ਕੇ ਪਾ ਲਈਏ ਇਦੋਂ ਪਹਿਲਾਂ ਕੰਮ ਨਿਕਲ ਜਾਵੇ। ਉਹ ਜੀ ਜੈਕਟਾਂ ਪਾ ਲਈਆਂ ਆ, ਜੈਕਟ ਪਾ ਕੇ ਉੱਤੋਂ ਦੀ ਵਿੰਡਸ਼ੀਟਰ ਆਪਾਂ ਜਿਹੜੀ ਪਹਿਲਾਂ ਪਾਈ ਸੀ ਉਹੀ ਪਾ ਲਈ ਆ। ਚਲੋ ਜੀ ਚੱਲੀਏ, ਹੁਣ ਕੋਈ ਟੈਨਸ਼ਨ ਨਹੀਂ, ਪਹਿਲਾਂ ਹਵਾ ਲੱਗਦੀ ਠੰਡੀ ਠੰਡੀ। ਸੋਨਮਾਰਗ ਜਾਂਦਿਆਂ ਨੂੰ 17 ਕਿਲੋਮੀਟਰ ਪਿੱਛੇ ਥੋੜ੍ਹਾ ਜਿਹਾ ਸੜਕ ਦਾ ਕੰਮ ਚੱਲਦਾ, ਉੱਧਰ ਲਗਭਗ ਬਣੀ ਗਈ ਆ, ਖਰਾਬ ਨਹੀਂ ਹੈਗੇ ਇੰਨੇ। ਸੋਨਮਾਰਗ ਉੱਪਰ ਦੀ ਪੈਂਦਾ, ਉੱਦਾਂ ਉਹਨਾਂ ਥੱਲੇ ਹੁੰਦੀ ਭੇਜਦਾ ਸੜਕ ਬੰਦੀ ਕਰਕੇ। ਜਿੱਦਾਂ ਜਿੱਦਾਂ ਅੱਗੇ ਵਧੀ ਜਾਂਦੀ ਠੰਡ ਸੱਚੀ ਵਧੀ ਜਾਂਦੀ, ਜ਼ਿਆਦਾ ਹੀ, ਥੋੜ੍ਹਾ ਨਹੀਂ ਜ਼ਿਆਦਾ ਹੀ। ਨੱਕ ਵੀ ਠਰ ਗਿਆ ਮੇਰਾ ਹੈਲਮਟ ਵਿੱਚ ਦੀ, ਸੁੰਨ ਚੜ੍ਹਦੀ ਸੁੰਨ। ਅਤੇ ਉੱਪਰ ਸਨੋਹ ਪੈਂਦੀ ਪਈ ਆ ਹਲਕੀ ਹਲਕੀ ਕਿਤੇ ਕਿਤੇ। ਆਹ ਦੇਖੋ ਹੁਣ ਡਿੱਗੀ ਮੇਰੇ ਉੱਤੇ, ਫਿਰ ਕਿਣੀ ਜਿਹੀ ਡਿੱਗੀ ਇੱਕ ਉੱਪਰ ਹੋਰ, ਉੱਪਰ ਹਲਕੀ ਹਲਕੀ ਸਨੋਹ ਹੁੰਦੀ ਆ। ਚੰਗੀ ਬਰਫ਼ ਆਈ, ਚੰਗੀ ਉੱਪਰੋਂ ਆਈ ਆ। ਆਹ ਵੀ ਬਰਫ਼ ਹੀ ਆ ਪਰ ਗੰਦੀ ਹੋ ਗਈ, ਗੰਦੀ ਬਰਫ਼ ਹੈ, ਆਹ ਵੀ ਬਰਫ਼ ਹੀ ਆ। ਇਹ ਰਹਿ ਗਿਆ ਇੱਥੋਂ 349, ਕਾਰਗਿਲ 123, ਦਰਾਸ 66 ਕਿਲੋਮੀਟਰ, ਸੋਨਮਾਰਗ 4 ਕਿਲੋਮੀਟਰ, ਬਾਲਟਾਲ 19 ਕਿਲੋਮੀਟਰ, ਗੁੰਮਰੀ 27 ਕਿਲੋਮੀਟਰ, ਅਤੇ ਸਾਹਮਣੇ ਪਹਾੜੀਆਂ ਅਤੇ ਠੰਡ। ਵੈਲਕਮ ਟੂ ਸੋਨਮਾਰਗ, ਥੱਲੇ ਉਹ ਪੁਲ ਕ੍ਰਾਸ ਕਰਕੇ ਆਪਾਂ ਜਾਣਾ। ਹੱਥ ਸਾਨੂੰ ਦੇ ਨਿਕਲ ਗਏ। ਆ ਜਿਹੜੀ ਹੁਣ ਜਿਹੜੀ ਚੈੱਕ ਪੋਸਟ ਲੰਘੇ ਗਏ, ਹਾਂ ਚਲੋ ਕੋਈ ਗੱਲ ਨਹੀਂ। ਆ ਸਾਹਮਣੇ ਦੇਖੋ ਉੱਪਰ ਸਨੋਫਾਲ ਹੋ ਰਹੀ ਆ, ਹਲਕੀਆਂ ਹਲਕੀਆਂ ਕਿਣੀਆਂ ਜਿਹੀਆਂ ਵੀ ਡਿੱਗ ਰਹੀਆਂ ਆਪਾਂ ਦੇਖਿਆ ਸੀ, ਆ ਸ਼ੀਸ਼ੇ ਦੇ ਵੀ ਪਈਆਂ ਮੇਰੇ, ਬਾਕੀ ਨਜ਼ਾਰੇ ਪੂਰੇ ਆ, ਸਹੀ ਕਿ ਨਹੀਂ। ਇੱਥੇ ਫੋਟੋ ਬਣਦੀ ਆਪਣੀ, ਲਓ ਜੀ ਫੋਟੋਆਂ ਖਿੱਚ ਲਈਆਂ ਥੋੜ੍ਹੀਆਂ ਜਿਹੀਆਂ, ਦੇਖ ਲਈਏ ਪਿੱਛੇ ਕੋਈ ਰਹਿ ਤਾਂ ਨਹੀਂ ਗਿਆ। ਠੀਕ ਆ, ਸਾਰਾ ਕੁਛ ਹੈਗਾ, ਫੋਟੋਆਂ ਖਿੱਚ ਲਈਆਂ ਆਪਾਂ। ਟੂਰਿਸਟ ਬੜੇ ਆਏ ਹੋਏ ਆ ਇੱਥੇ ਸੋਨਮਾਰਗ ਤੋਂ, ਹਾਲੇ ਪਿੱਛੇ ਰੁਕਿਆ ਉਹਨਾਂ ਨੇ। ਆਓ ਜੀ ਆਓ, ਆਓ ਜੀ ਆਓ, ਆਓ ਜੀ ਆਓ। ਇੱਧਰ ਕੀ ਸੀਨ ਹੋ ਗਿਆ ਪਤਾ ਨਹੀਂ, ਬਾਈ ਕਿਆ ਹੋਆ, ਰਸਤਾ ਬੰਦ ਹੈ, ਰਸਤਾ ਬੰਦ ਕਰ ਦਿੱਤਾ ਹੈ ਇਹਨਾਂ ਨੇ ਲੱਗਦਾ, ਕਿਉਂਕਿ ਇਹ ਮੂਹਰੇ ਖੜੇ, ਬਾਕੀ ਤਾਂ ਹੈ ਨਹੀਂ ਕੋਈ ਵੀ। ਲਓ ਜੀ ਆਪਾਂ ਨੂੰ ਜਾਣ ਦਿੱਤਾ, ਕਹਿੰਦਾ ਤੁਸੀਂ ਜਾਓ। ਲਓ ਜੀ ਇਹਨਾਂ ਨੇ ਬੰਦ ਕਰਤਾ, ਠੀਕ ਹੈ ਸਰ। ਉੱਪਰ ਲਗਾਉਂਦੇ ਹਾਂ ਬਾਈਕਾਂ ਇੱਥੇ, ਬਾਕੀ ਦੇਖਦੇ ਕੀ ਬਣਦਾ। ਹੂੰ
ਉਜਲਾ ਹੈ ਉਸਮੇ ਦਾਈ ਵੀ ਬਰਫ ਹੈ ਬਾਈ ਉਸਮੇ ਖਤਰਾ ਹੈ ਅਵਲਾਂਚ ਆਨੇ ਕਾ ਠੀਕ ਹੈ ਵੋ ਪ੍ਰੋਬਲਮ ਠੀਕ ਹੈ ਵੋ ਪ੍ਰੋਬਲਮ ਹੈ ਇਸ ਲਈ ਕੱਲ ਹਮਾਰਾ ਟ੍ਰੈਫਿਕ ਹੈ ਕੱਲ ਇਨਸ਼ਾਅੱਲਾ ਅਗਰ ਐਡਵਾਈਜ਼ਰੀ ਆਈ ਹੈ ਹਮਾਰੇ ਡਿਪਾਰਟਮੈਂਟ ਅਫਸਰੋਂ ਨੇ ਐਡਵਾਈਜ਼ਰੀ ਅਥਵਾ ਐਡਵਾਈਜ਼ਰੀ ਦੀ ਹੈ ਠੀਕ ਹੈ ਸਰ ਅੱਗੇ ਕੀ ਬਣਦਾ ਜਾਂ ਕੈਂਪਿੰਗ ਕਰਦੇ ਆ ਜਾਂ ਅੱਗੇ ਜਾਂਦੇ ਆ ਮਤਲਬ 99% ਤਾਂ ਕੈਂਪਿੰਗ ਹੀ ਆ ਸਾਡੇ ਕੋਲ ਵੀ ਕੈਂਪਿੰਗ ਕਰਾਂਗੇ ਅਤੇ ਬਾਕੀ ਦੇਖਦੇ ਹਾਂ ਵੀਰ ਵੀ ਕਹਿੰਦੇ ਸੀ ਕੱਲ੍ਹ ਦੇ ਆਏ ਆ ਸਾਨੂੰ ਵੀ ਟੁੱਪੀਆਂ ਪਈ ਜਾਂਦੇ ਆ ਹੁਣ ਕਹਿੰਦੇ ਇੱਥੇ ਤੁਸੀਂ ਰੁਕ ਜਾਓ ਅਤੇ ਸ਼ਾਇਦ ਕੱਢ ਦੇਵਾਂਗੇ ਹੁਣ ਅਸੀਂ ਆ ਕਿ ਹੁਣ ਤਾਂ ਬਿਲਕੁਲ ਨਹੀਂ ਕੱਢਣਾ ਵਿਚਾਰਿਆਂ ਨੂੰ ਇਹਨਾਂ ਨੂੰ ਚਲੋ ਦੇਖਦੇ ਹਾਂ ਕੀ ਬਣਦਾ 6:15 ਹੋ ਗਏ ਆ ਅਤੇ ਅਸੀਂ ਇੱਥੇ ਟੈਂਟ ਲਾ ਲਿਆ ਸੀ ਆਪਣਾ ਪਰ ਟੈਂਟ ਕੀ ਕਾਹਦਾ ਲਾਇਆ ਸਾਡਾ ਟੈਂਟ ਸਾਰਾ ਗਿੱਲਾ ਹੋ ਗਿਆ ਅਤੇ ਕੱਪੜੇ ਸਾਡੇ ਸਾਰੇ ਭਿੱਜ ਗਿਆ ਦੇਖੋ ਸਾਰੇ ਸਮਾਨ ਉਤਾਰ ਲਿਆ ਬਾਈਕ ਤੋਂ ਪਰ ਅੰਦਰੋਂ ਗਿੱਲਾ ਹੋ ਗਿਆ ਸੀ ਅਸੀਂ ਠਰੇ ਪਏ ਹਾਂ ਸਾਰੇ ਅਤੇ ਉਹਨਾਂ ਨੇ ਤਾਂ ਸਾਨੂੰ ਅੱਗੇ ਜਾਣ ਨਹੀਂ ਦਿੱਤਾ ਕਹਿੰਦਾ ਵੀ ਅੱਗੇ ਲੈਂਡਸਲਾਈਡ ਹੋਈ ਆ ਜੇ ਉਹ ਪਤਾ ਨਹੀਂ ਹੋਈ ਕਿ ਨਹੀਂ ਹੋਈ ਚੱਲ ਆਪਣੇ ਭਲੇ ਲਈ ਕਹਿੰਦੇ ਆ ਬਾਕੀ ਕੱਪੜੇ ਸਾਡੇ ਗਿੱਲੇ ਆ ਹੁਣ ਦੇਖਦੇ ਕੀ ਬਣਦਾ ਅੱਗੇ ਰਾਤ ਕਿੱਦਾਂ ਗੁਜ਼ਾਰਨੀ ਇੱਥੇ ਮੀਂਹ ਪਈ ਜਾਂਦਾ ਦੇਖੋ ਤੁਹਾਨੂੰ ਆਵਾਜ਼ ਸੁਣਦੀ ਹੋਣੀ ਪਿੱਛੇ ਅਤੇ ਹੁਣ ਕੁਛ ਨਾ ਕੁਛ ਬਣਾ ਲਈਏ ਕੀ ਬਣਾਉਣਾ ਉਹ ਸਾਨੂੰ ਵੀ ਨਹੀਂ ਪਤਾ ਹਜੇ ਠੰਡ ਬਹੁਤ ਜ਼ਿਆਦਾ ਹੱਥ ਦੇਖੋ ਸੁੰਨ ਹੋਏ ਪਏ ਸਾਡੇ ਵਾਲੇ ਪਰ ਐਡਵੈਂਚਰ ਹੀ ਇਹ ਆ ਕਿ ਨਹੀਂ ਹਾਂਜੀ ਕੀ ਹੋਇਆ ਕੱਪੜੇ ਗਿੱਲੇ ਹੋ ਗਏ ਸਾਰੇ ਚੱਕ ਲਓ ਮੇਨ ਜਿਹੜੇ ਗਰਮ ਲਓ ਜੀ ਕੱਪੜੇ ਵੀ ਗਿੱਲੇ ਹੋ ਗਏ ਗਲਤ ਬੈਗ 'ਚ ਪਾ ਰਹੇ ਹਾਂ ਕੰਮ ਖਰਾਬ ਹੋ ਗਿਆ ਜਰਾਬਾਂ ਗਿੱਲੀਆਂ ਹੋ ਗਈਆਂ ਜਰਾਬਾਂ ਵੀ ਗਿੱਲੇ ਸਾਰਾ ਕੁਛ ਗਿੱਲੇ ਕਰਦੇ ਹਾਂ ਚਲੋ ਹੁਣ ਆਪਾਂ ਥੋੜ੍ਹੇ ਆਪਾਂ ਗਰਮ ਹੋ ਜਾਈਏ ਗੈਸ ਬਾਲ ਕੇ ਆਪਣਾ ਜਿਹੜਾ ਦੂਸਰਾ ਪੰਕਜ ਉਹ ਨਾਲ ਦੇ ਟੈਂਟ ਜਾਂ ਮਤਲਬ ਟੈਂਟ ਉਹਦਾ ਹੀ ਆ ਉਹਨੇ ਉੱਧਰ ਲਾਇਆ ਚਲੋ ਦੇਖਦੇ ਹਾਂ ਟੂ ਬਾਲ ਕੇ ਬੈਠੇ ਹਾਂ ਠੰਡ ਬਹੁਤ ਜ਼ਿਆਦਾ ਲੱਗ ਰਹੀ ਆ ਹਾਂ ਉੱਦਾਂ ਤਾਂ ਕਹਿ ਦਈਏ ਕਿ ਕੈਂਪ ਵਿੱਚ ਮਤਲਬ ਟੈਂਟ ਵਿੱਚ ਤਾਂ ਸਟੂ ਬਾਲਣਾ ਨਹੀਂ ਚਾਹੀਦਾ ਪਰ ਅਸੀਂ ਸੇਫਟੀ ਪੂਰੀ ਵਰਤੀ ਆ ਦੇਖੋ ਥੱਲੇ ਪਲੇਟ ਰੱਖੀ ਹੋਈ ਆ ਅਸੀਂ ਅਤੇ ਬਾਕੀ ਹੱਥ ਸੇਕ ਕੇ ਪਹਿਲਾਂ ਨਿੱਘੇ ਹੋ ਜਾਈਏ ਬਾਕੀ ਗੱਲਾਂ ਬਾਅਦ ਵਿੱਚ ਅਤੇ ਕੁਛ ਨਾ ਕੁਛ ਬਣਾਉਂਦੇ ਹਾਂ ਆਪਾਂ ਲਓ ਜੀ ਦੁੱਧ ਵਾਲੇ ਓਟਸ ਬਣਾਉਣ ਲੱਗੇ ਆਪਾਂ ਦੁੱਧ ਵਾਲੇ ਬਣਦੇ ਉੱਦਾਂ ਤਾਂ ਪਾਣੀ 'ਚ ਪੀ ਵੀ ਬਣ ਜਾਂਦੇ ਆ ਅਤੇ ਗੁੜ ਵਾਲੇ ਓਟਸ ਗੁੜ ਪਾ ਲਿਆ ਵਿੱਚ ਆਪਾਂ ਹੁਣ ਓਟਸ ਪਾਉਂਦੇ ਹਾਂ ਕਿਉਂਕਿ ਅਸੀਂ ਬਣਾਉਣੇ ਸੀ ਹੁਣ ਚੌਲ ਜਾਂ ਪੋਹਾ ਬਣਾਉਣਾ ਸੀ ਸਾਡੇ ਕੋਲ ਪਾਣੀ ਹੈ ਨਹੀਂ ਚਲੋ ਕੋਈ ਨਹੀਂ ਗੁੜ ਪਾਤਾ ਇਹਦੇ ਵਿੱਚ ਓਟਸ ਆਪਣੇ ਆਪ ਪਏ ਆ ਅਤੇ ਮੀਂਹ ਹਟਣ ਦਾ ਨਾਂ ਨਹੀਂ ਲੈਂਦਾ ਹੈਗਾ ਅਤੇ ਉਹਨਾਂ ਨੇ ਇਹ ਵੀ ਕਿਹਾ ਜੇ ਕੱਲ੍ਹ ਨੂੰ ਮੀਂਹ ਹਟੂਗਾ ਤਾਂ ਅੱਗੇ ਜਾਣ ਦੇਣਾ ਜੇ ਨਹੀਂ ਹਟਿਆ ਫਿਰ ਨਹੀਂ ਜਾਣ ਦੇਣਾ ਹੁਣ ਇੱਕ ਕਿਸਮ ਦਾ ਅਸੀਂ ਇੱਥੇ ਫਸ ਗਏ ਹਾਂ ਨਾ ਪਿੱਛੇ ਦੇ ਨਾ ਅੱਗੇ ਦੇ ਪਿੱਛੋਂ ਵਾਲੀ ਟੋਪੀ ਲਈ ਆ ਹੁਣ ਡਾਕੂ ਹੀ ਬਣੇ ਅੱਜ ਹੁਣ ਬਸ ਰੱਬ ਅੱਗੇ ਅਰਦਾਸ ਕਰੋ ਕਿ ਮੀਂਹ ਹਟ ਜਾਵੇ ਬਾਕੀ ਕੋਈ ਨਹੀਂ ਕਿਉਂਕਿ ਬਾਈਕਾਂ ਵੀ ਸਾਡੀਆਂ ਬਾਹਰ ਖੜੀਆਂ ਸਮਾਨ ਲਿਆਉਣਾ ਜਾ ਕੇ ਸੋਨਮਾਰਗ 'ਚ ਆਪਾਂ ਰੁਕੇ ਹਾਂ ਪਿੱਛੇ ਆਪਣੇ ਨਦੀ ਆ ਉਹਦੇ ਨਾਲੇ ਹੀ ਆਪਾਂ ਲਾ ਨਦੀ ਥੋੜ੍ਹੀ ਹੱਟ ਕੇ ਆ ਕਿਉਂਕਿ ਰਾਤ ਬਰਾਤ ਇੱਦਾਂ ਹੁੰਦਾ ਕਈ ਵੇਲੇ ਪਿੱਛੋਂ ਤੁਹਾਨੂੰ ਪਤਾ ਪਾਣੀ ਆ ਜਾਂਦਾ ਇੱਕਦਮ ਹੀ ਸਟੈਂਡ ਦੇ ਨਾਲੇ ਰੁੜ ਜਾਣਾ ਇਸ ਕਰਕੇ ਟੈਂਟ ਆਪਾਂ ਉੱਥੇ ਨੇੜੇ ਲਾਏ ਨਹੀਂ ਨਦੀ ਦੇ ਉੱਪਰ ਲਾਇਆ ਇੱਥੇ ਕੋਈ ਖਤਰਾ ਵਾਲਾ ਕੰਮ ਹੈ ਨਹੀਂ ਗਾ ਆਹ ਦੇਖੋ ਪ੍ਰੈਸ ਦਾ ਕੰਮ ਲੈ ਰਹੇ ਹਾਂ ਇੱਥੋਂ ਗਰਮ ਆ ਨਾ ਉਹ ਕੱਪੜੇ ਦਾ ਸੁਕਾਈਏ ਆਹ ਦੇਖੋ ਭਾਫ ਨਿਕਲਦੀ ਕੱਪੜੇ ਸੁਕਾਏ ਜਾ ਰਹੇ ਆ ਬੂਟਸ ਆਪਣੇ ਰੈਡੀ ਆ ਨਜ਼ਾਰੇ ਪੂਰੇ ਆ ਗੁੜ ਵਾਲੇ ਓਟਸ ਸੈੱਟਾ ਕੰਮ ਗੁੜ ਥੋੜ੍ਹਾ ਘੱਟ ਪਾ ਅਗਲੇ ਇਹਨੂੰ ਜ਼ਿਆਦਾ ਪਾਵਾਂਗੇ ਪਾਇਆ ਤਾਂ ਜ਼ਿਆਦਾ ਸੀ ਚਲੋ ਕੋਈ ਨਹੀਂ ਹੁਣ ਪੋਹਾ ਬਣਾਵਾਂਗੇ ਦੁਬਾਰਾ ਪਿਆਜ਼ ਕੱਟ ਰਹੇ ਹਾਂ ਆਪਾਂ ਅਤੇ ਪੋਹਾ ਬਣਾਉਣ ਲੱਗੇ ਹਾਂ ਪਾਣੀ ਹੈ ਨਹੀਂ ਸੁੱਕਾ ਪੋਹਾ
ਹੈਲਪ ਕਰ ਰਿਹਾ, ਕਹਿੰਦਾ ਪਿਆਜ਼ ਮੈਂ ਕੱਟਣੇ। ਮੈਂ ਚੱਲ ਤੂੰ ਕੱਟ ਯਾਰ। ਅੰਕਲ ਜੀ ਵੀ ਆਉਣ ਲੱਗਾ, ਆਈ ਆਈ ਤੋੜ ਕੇ ਆਪਣਾ ਲੱਗ ਰਿਹਾ ਪੂਰਾ। ਮੜਾ ਜਾ ਕੇ ਆਵਾਜ਼ ਸੁਣ ਇਹ ਤੋੜ ਕੇ ਦੀ। ਲੋ ਜੀ ਪੋਹਾ ਤਿਆਰ ਆਪਣਾ, ਕਿੱਦਾਂ ਦਾ ਲੱਗਾ? ਸਾਈਜ਼ ਚੈੱਕ ਕਰਨ ਲੱਗਾ, ਇੱਕ ਨੰਬਰ ਆ ਵੀਰੇ, ਇੱਕ ਨੰਬਰ ਕੰਮ ਹੈ। ਬਲਬ ਲੱਗਾ ਹੋਇਆ ਆ ਬਸ, ਹੈ ਸੌਸ ਹੁੰਦੀ ਨਾਲ ਹੋਰ ਨਜ਼ਾਰਾ ਆਇਆ ਨਹੀਂ। ਹੁਣ ਸੌਸ ਹੈ ਨਹੀਂ, ਗਾਰਲਿਕ ਪੇਸਟ ਉਹ ਚੱਲੂ, ਚਾਹ ਬਣਦੀ ਪਈ ਆ, ਨਜ਼ਾਰਾ ਆ ਜਾਣਾ। ਚਾਹ ਬਣਦੀ ਪਈ ਆ, ਹੁਣ ਚਾਹ ਪੀ ਕੇ ਅਤੇ ਨਾਲ ਆਪਾਂ ਇਹ ਖਾਂਦੇ ਹਾਂ, ਕਿਉਂਕਿ ਸਬਜ਼ੀਆਂ ਹੀ ਲਈਆਂ ਨੇ। ਅਸੀਂ ਤਾਂ ਸੋਚਿਆ ਵੀ ਕੈਂਪ ਅੱਗੇ ਜਾ ਕੇ ਥੋੜ੍ਹਾ ਕਰਾਂਗੇ, ਮੀਂਹ ਆ ਗਿਆ, ਰਸਤਾ ਬੰਦ ਹੋ ਗਿਆ, ਬਸ ਇੱਦਾਂ ਹੀ ਖੜ੍ਹੇ ਟਾਈਮ। ਆਹ ਦੇਖੋ ਹੁਣ ਤੁਹਾਨੂੰ ਦਿਸਣੇ ਆ ਦੇ ਕੱਪੜੇ, ਆਹ ਦੇਖ ਆਹ ਸਾਰਾ ਗਿੱਲਾ ਆ, ਆਹ ਸਾਰਾ ਸੁੱਕਾ ਆ, ਉਹ ਵੀ ਗੰਦਾ। ਆਹ ਕੱਪੜੇ ਵੀ ਸਾਰੇ ਇੱਧਰ ਗਿੱਲੇ ਆ, ਦੇਖੋ ਇੱਧਰ ਸੁੱਕੇ ਆ। ਹੁਣ ਬਾਕੀ ਸਲੀਪਿੰਗ ਬੈਗ 'ਚੋਂ ਵੜ ਕੇ ਫਿਰ ਲੁੱਟਾਂ ਮਚਾਉਂਦੇ ਹਾਂ। ਹੁਣ ਖਾ ਲਈਏ, ਬਹੁਤ ਜ਼ਿਆਦਾ ਸਵਾਦ ਬਣੀ ਯਾਰ, ਇਸ ਤੋਂ ਬਾਅਦ ਕੁਛ ਨਹੀਂ ਬਣ ਸਕਦਾ। ਹਲਵਾਈ ਫੇਲ ਕਰਦੇ ਯਾਰ, ਕਿਵੇਂ ਰੈਸਪੀ ਮੈਨੂੰ ਹਜੇ ਤਿੰਨੇ ਦਿੱਤੇ ਸੀ। ਟਮਾਟਰ ਸ਼ੈਫ ਲੱਗਿਆ ਹੋਇਆ, ਤੁਹਾਨੂੰ ਸਾਡੇ ਨਾਲ ਚਟਣਾ ਨਹੀਂ ਆਈ, ਚੱਲ ਕੋਈ ਨਾ ਉਹ ਵੀ ਬਣਾ ਲੈਂਦੇ ਹਾਂ। ਹੈਰੀ ਵਿਦ ਵੈਂਡਰ ਜਗ੍ਹਾ ਹੋਊਗਾ, ਹੈਰੀ ਵਿਦ ਸ਼ੈਫ। ਚੱਕੋ ਚਾਹ, ਬਾਹਰ ਹਨੇਰਾ ਹੋ ਗਿਆ ਆ, ਅੰਦਰ ਆਪਣਾ ਬਲਬ ਜਗੀ ਜਾਂਦਾ, ਵਧੀਆ ਚੀਜ਼ ਆ, ਰੋਸ਼ਨੀ ਕਾਫੀ ਆ ਯਾਰ ਇਹਦੀ। ਹੈ ਲਓ ਜੀ ਖਾਣਾ ਪੀਣਾ ਸਾਡਾ ਹੋ ਗਿਆ, ਇਹਨੂੰ ਕੰਮ ਟਾਇਰਡ ਆ ਹੁਣ। ਅਸੀਂ ਗੈਸ ਬਾਲ ਕੇ ਰੱਖਿਆ ਵੀ ਅੰਦਰ ਠੰਡ ਨਾ ਲੱਗੇ, ਕਿਉਂਕਿ ਸਾਡੇ ਕੱਪੜੇ ਦੇਖੋ ਗਿੱਲੇ ਆ, ਬਾਹਰ ਠੰਡ ਬਹੁਤ ਆ। ਮੇਰਾ ਪੈਰ ਵੀ ਦੇਖੋ ਸੁੱਜ ਗਿਆ ਕਾਫੀ। ਬਾਕੀ ਹੁਣ ਗੁੱਡ ਨਟ ਕਰੀਏ, ਕਿੰਨਾ ਟਾਈਮ ਹੋਇਆ? ਸੱਤ ਵਜੇ ਆ, 7:46 ਹੋ ਗਿਆ, ਅਤੇ ਅੱਜ ਦਾ ਵਲੋਗ ਆਪਾਂ ਇੱਥੇ ਸਮਾਪਤ ਕਰੀਏ, ਅਤੇ ਮਿਲਦੇ ਹਾਂ ਸਵੇਰ ਨੂੰ, ਮੀਂਹ ਪਈ ਜਾਂਦਾ ਬਾਹਰ। ਚਲੋ ਮਿਲਦੇ ਹਾਂ ਹੁਣ, ਬਾਏ ਬਾਏ ਕਰ ਦਿਓ ਜੀ, ਓਕੇ ਜੀ, ਗੁੱਡ ਨਾਈਟ, ਰੱਬ ਰੱਖਾ। ਦੇਖਦੇ ਹਾਂ ਬਾਕੀ ਰਾਤ ਨੂੰ ਕੀ ਬਣਦਾ, ਟੈਂਟ 'ਚ ਰਹਿੰਦੇ ਕਿ ਟੈਂਟ ਉੱਡਦਾ ਸਾਡਾ। ਰੁਕੋ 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 ਰੁਕੋ, ਸਮਾਪਤੀ ਤਾਂ ਕਰਨੀ ਸੀ, ਅਤੇ ਟੈਂਪਰੇਚਰ ਦੇਖਿਆ ਤਾਂ ਦੇਖੋ, ਹਾਲੇ ਤਾਂ 7:46 ਹੋਏ ਆ, 0 ਟੈਂਪਰੇਚਰ ਇਸ ਟਾਈਮ। ਬਰਫ਼ ਰੱਖੀ ਸਵੇਰ ਦੀ? ਸਵੇਰੇ ਚਲੋ 3 ਵਜੇ ਤੋਂ ਬਰਫ਼ ਹੀ ਆ, ਸਵੇਰ ਨੂੰ ਸਨੋਅ ਹੋਣੀ ਆ ਕਹਿੰਦੇ ਆ, ਬਾਕੀ ਦੇਖਦੇ ਹਾਂ, ਪਟਾਕਾ ਪਊ ਲੱਗਦਾ। ਉਹ ਦੇਖੋ ਮਾਈਨਸ ਹੈ ਨਹੀਂ ਹਜੇ, 0 ਆ। ਚਲੋ ਹੁਣ ਗੁੱਡ ਨਾਈਟ ਫੋਨ ਕਰਦੇ ਹਾਂ ਆਪਾਂ। ਹੋ ਗਿਆ, ਹੋ ਗਿਆ, ਦੇਖੋ ਜੀ ਮਾਈਨਸ ਟੈਂਪਰੇਚਰ ਹੋ ਗਿਆ, ਗੱਲ ਕਰਦੇ ਕਰਦੇ ਮਾਈਨਸ ਟੈਂਪਰੇਚਰ ਹੋ ਗਿਆ, ਮਤਲਬ ਕਿ ਹੁਣ ਪਟਾਕੇ ਪੈਣੇ ਆ। ਗੈਸ ਅਸੀਂ ਬਾਲ ਕੇ ਰੱਖਿਆ ਵੀ ਸਾਨੂੰ ਠੰਡ ਘੱਟ ਲੱਗੇ। ਚਲੋ ਗੁੱਡ ਨਾਈਟ ਕਰੀਏ, ਮਿਲਦੇ ਹਾਂ ਸਵੇਰੇ, ਠੀਕ ਹੈ ਜੀ, ਬਾਏ ਬਾਏ।